देश विदेश बैठे सारे स्रोतों नूं सत श्री अकाल। जिवें दस्या जांदा है कि तुहानूं रोजाना नवीं तो नवीं उस परसनैलिटी नाल मिलाउण दी कोशिश की जाती है जिहड़ी समाज लई प्रेरणा स्रोत है, मार्गदर्शक का काम कर रही है। अज साडे नाल जुड़े है साडे कोटकपुरे दी मन्नी परमन्नी शख्सियत, चित्रकारी दे खेत्र च, साहित्य दे खेत्र च, विद्या खेत्र च उहनां दा बड़ा योगदान है। समाज सेवा के खेत्र च, वातावरण के खेत्र च, इस तरह आपां गिणाईए तां बहुत कुछ गिणाया जा सकता है, पर वह सारा कुछ दोहराउण तों पहलां आपां उहनां नूं जी आयां आखीए। प्रीत भगवान, मैं प्रीत भगवान जी का नाम लैणा भुल गया सी, प्रीत भगवान जी स्टूडियो पहुँचण ते तुहाडा स्वागत है जी। आयां मेरे वल्लों सारे दर्शकां नूं, स्रोतियां नूं प्यार भरी सति श्री अकाल, ते मेहंदी रत्ता जी तुहाडा ते तुहाडे चैनल का भी बहुत बहुत धन्नवाद है मेरे वल्लों। मास्टर प्रीत भगवान सिंह जी किसी जान पछाण दे मुहताज नहीं, क्योंकि शब्द सांझ मंच है उहदे प्रधान ने, उहदे राही सोशल मीडिया ते बहुत कुछ आपां इहनां दा देखण सुणन जां पढ़न नूं मौका मिलदा है। पर अज आपां सिर्फ दो कु गल्लां इहनां नाल साझियां कर रहे हैं क्योंकि समां इजाजत नहीं दिंदा। प्रीत भगवान जी, पहलां इह दस्सो चित्रकारी दे खेत्र च तुहाडा बड़ा नाम है, बहुत तुहानू असीं भावें बाबा फरीद मेला जां होर बड़े इहो जिहे मेलिआं मौके देखदे हाँ, चित्रकारी बारे तुहाडे की विचार ने? महेंद्र रत्ता जी, मैं ये समझदा हैगा वी चित्रकारी है जिहड़ी कला की गल है, जितों तिकर ये मेरे उत्ते वाहिगुरु जी की कृपा है, और मैं समझदा भी ये जिहड़ी कला है मेरे कोले है, ये वाहिगुरु ने मैनू दित्ती है, और कला भी मेरे वाली है जिहड़ी वह वाहिगुरु की है। तो मैं बड़ा अनभोल जिहा सी बचपन दे विच, बड़ी छोटी एज सी, 10 साल का सी जदों मैं पेंटिंग दे खेत्र विच आया, मैं पेंटिंग करन लग पिया सी, मैं लगदा 5th क्लास च हुंदा सी मैं, जदों मैं अपने कज़न दियां दोस्तां दियां 8वीं क्लास जां 7वीं क्लास जिहड़े पढ़दे सीगे उहनां दियां जिहड़ियां ड्राइंग्स दे उत्ते, उहनां दियां फाइल्स दे उत्ते जिहड़ियां कि उहनां नूं स्कूल दे विच लग्गियां हुंदियां सी ड्राइंग विषय दियां, उहनां दियां जिहड़ियां हैगियां मैं ड्राइंग्स बना दिंदा हुंदा सी। तो इस तरीके नाल मेरी वो बड़ी छोटी जी एज सीगी जदों मैं पेंटिंग दे खेत्र विच आया। किन्नी एज सी? कोई 10 साल सीगी। 10 साल च तुहाडी रुचि बण गई? हाँ जी। तो उस तो बाद लगातार मैनू शौक रहा, फिर मैं बकायदा इत्थे साडे आसा सिंह जी सीगे मास्टर, मैं उन्हां कोलों सिखदा रहा। उस तो बाद चलदा चलदा सिलसिला पंजाब दे नामवर आर्टिस्टां कोलों जाण दा भी मौका मिलिया, मिलन दा भी मौका मिलिया, जिन्हां दे विच उन्हां तों कम नाल करन दा सिखण दा भी मौका मिलिया, जिन्हां दे विच सरदार जरनैल सिंह जी वह भी मेरे घर भी आ चुके आ, उन्हां नाल भी, ते होर शिव सिंह जी हुंदे सी उन्हां नाल भी, मेहर सिंह जी इत्थे सीगे, तो कई आर्टिस्ट सीगे नामवर जिन्हां दे नाल मतलब कि भी मैनू काफ़ी के मौका मिलिया हैगा पेंटिंग करन दा जां सिखण दा जां करन दा। जिहड़ी प्रीत भगवान जी तुसीं चित्रकारी कीती है, ये चित्रकारी पिछे जे तुहाडी एक पोस्ट बड़ी वायरल होई सोशल मीडिया राहीं जिहड़ा खेती कानूनां ते तुसीं, इस तरह दियां किन्नियां कु इह पेंटिंगां ने जिन्हां दे नाल तुहानूं प्रसिद्धि तां मिली मिली ਤੁਹਾਨੂੰ ਸੰਤੁਸ਼ਟੀ ਮਿਲੀ ਹੋਵੇ? ਇਸ ਤਰੀਕੇ ਦਾ ਦੇਖੋ ਜਿਹੜੀਆਂ ਪੇਂਟਿੰਗਸ ਅਜਿਹੀਆਂ ਹੁੰਦੀਆਂ ਜਿਵੇਂ ਕਿਸਾਨ ਵਾਲੀ ਸੀ, ਤਾਂ ਕਿਸਾਨ ਵਾਲੀ ਪੇਂਟਿੰਗ ਦੇ ਵਿੱਚ ਇਹ ਸੀਗਾ ਕਿ ਜਦੋਂ ਮੈਂ ਇਹ ਪੇਂਟਿੰਗ ਬਣਾਈ ਤਾਂ ਉਦੋਂ ਮੈਂ ਕਾਫੀ ਤਣਾਅ 'ਚ ਰਿਹਾ, ਟੈਨਸ਼ਨ ਦੇ ਵਿੱਚ ਸੀਗਾ, ਕਿਉਂਕਿ ਉਦੋਂ ਤਾਮਿਲਨਾਡੂ ਦੇ ਵਿੱਚ ਕੋਈ 2 ਮਹੀਨਿਆਂ ਦੇ ਪੀਰੀਅਡ ਦੇ ਵਿੱਚ 550 ਦੇ ਕਰੀਬ ਜਿਹੜਾ ਹੈਗਾ ਸੀਗਾ ਕਿਸਾਨ ਖੁਦਕੁਸ਼ੀ ਕਰ ਗਿਆ ਸੀ। ਉਸ ਤੋਂ ਬਾਅਦ ਮਹਾਰਾਸ਼ਟਰ ਦੀਆਂ ਖਬਰਾਂ ਲੱਗ ਰਹੀਆਂ ਸੀ ਵੀ ਉੱਥੇ ਵੀ 600-700 ਕਿਸਾਨ ਆ ਜਿਹੜਾ ਮਹੀਨੇ ਡੇਢ ਮਹੀਨੇ 'ਚ ਹੀ ਖੁਦਕੁਸ਼ੀ ਕਰ ਗਿਆ ਸੀ। ਉਸ ਤੋਂ ਬਾਅਦ ਜਦੋਂ ਮੈਂ ਪੰਜਾਬ ਦੀ ਧਰਾਤਲ ਦੇ ਉੱਤੇ ਪੰਜਾਬ ਦੇ ਪੂਰੇ ਜਿਹਨੂੰ ਆਪਾਂ ਕਹਿ ਸਕਦੇ ਚਿੱਤਰ ਨੂੰ ਦੇਖਿਆ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਸੀਗੇ ਕਿ ਕਿਸਾਨ ਆ ਜਿਹੜੇ ਡੇਲੀ ਦੀ ਉਹਨਾਂ ਦੀ ਰੇਸ਼ੋ ਸੀਗੀ ਵੀ 3 ਕਿਸਾਨ 2.5-3 ਜਿਹਨੂੰ 2 ਜਾਂ 3 ਕਿਸਾਨ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਰੇਸ਼ੋ ਆ ਰਹੀ ਸੀਗੀ ਵੀ ਡੇਲੀ ਸੂਸਾਈਡਸ ਕਰ ਰਹੇ ਸੀਗੇ। ਤਾਂ ਉਸ ਚੀਜ਼ ਨੇ ਮੇਰੇ ਉੱਤੇ ਮਤਲਬ ਕਿ ਬਹੁਤ ਜ਼ਿਆਦਾ ਮੈਨੂੰ ਪ੍ਰਭਾਵਿਤ ਕੀਤਾ, ਮੇਰੇ ਅੰਦਰ ਮਤਲਬ ਕਿ ਉਸ ਪ੍ਰਕਾਰ ਦਾ ਦੁੱਖ ਜਿਹਨੂੰ ਕਹਿੰਦੇ ਵੀ ਭਾਵਨਾਵਾਂ ਪੈਦਾ ਹੋ ਗਈਆਂ ਵੀ ਮੈਂ ਕਿਹਾ ਵੀ ਇਹ ਕੋਈ ਨਾ ਕੋਈ ਤਾਂ ਇਹਦਾ ਮਤਲਬ ਕਿ ਜ਼ਿੰਮੇਵਾਰ ਹੈਗਾ ਨਾ, ਇਹ ਸੂਸਾਈਡਸ ਨਹੀਂ ਹੈਗੀਆਂ, ਇਹ ਕੋਈ ਆਪਾਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਖੁਦਕੁਸ਼ੀਆਂ, ਇਹ ਤਾਂ ਇੱਕ ਪਲਾਨਡ ਮਰਡਰ ਨੇ ਵੀ ਇਹ ਕਤਲ ਕੀਤੇ ਜਾ ਰਹੇ ਨੇ ਸਰਕਾਰ ਦੀਆਂ ਪਾਲਿਸੀਆਂ ਦੇ ਨਾਲ ਕੀਤੇ ਜਾ ਰਹੇ ਨੇ, ਪ੍ਰੀ ਪਲਾਨ, ਹਾਂ ਪ੍ਰੀ ਪਲਾਨ ਕੀਤੇ ਜਾ ਰਹੇ। ਜੇ ਸਾਨੂੰ ਆਜ਼ਾਦੀ ਮਿਲਿਆ ਨੂੰ 70 ਸਾਲ ਹੋ ਗਏ
तो जे आजादी तो पहला का पीरियड लाइए तो किसानों की उदों भी हालत की दुर्दशा ही सी, किसानों का बहुत ज़्यादा माड़ा हाल सीगा। तो सानू आजादी है जी ए लगती थी कि भी आजादी आऊगी तो असी बड़े सौखे हर पक्ष सानू खुशहाल हो जूगा, पर आजादी के नाल जिवें भगत सिंह जी ने कहा कि गोरे अंग्रेजा की थान से काले अंग्रेज बैठ जाएंगे पर नीतियां जिहड़ियां वो उवें ही रहणगियां, तो उस तरीके ने नीतियां जिहड़ियां वो अज भी उवें ही ने। तो किसान है जिहड़ा जां खेत मजदूर है ਜਾਂ ਸਾਡੇ ਟੀਚਰ ਦੇ ਵਿੱਚ ਵੀ ਇਹ ਚੀਜ਼ ਆ ਚੁੱਕੀ ਹੈ, ਮਤਲਬ ਕਿ ਉਹ ਤਣਾਅਗ੍ਰਸਤ ਹੋ ਕੇ ਜਦੋਂ ਆਪਣਾ ਪ੍ਰੀਤ ਭਗਵਾਨ ਜੀ ਗੱਲਾਂ ਬਹੁਤ ਕਰਨੀਆਂ ਨੇ, ਦੇਸ਼ ਵਿਦੇਸ਼ 'ਚ ਜਿਹੜੇ ਸਰੋਤੇ ਤੁਹਾਨੂੰ ਸੁਣ ਰਹੇ ਨੇ, ਵਾਚ ਰਹੇ ਨੇ, ਵਿਚਾਰ ਰਹੇ ਨੇ, ਉਹ ਚਾਹੁੰਦੇ ਨੇ ਵੀ ਆਪਾਂ ਥੋੜ੍ਹੇ ਸਮੇਂ ਜ਼ਿਆਦਾ ਗੱਲ ਕਰੀਏ, ਉਹ ਤਸਵੀਰ ਕੀ ਸੀ ਬਸ ਉੱਥੋਂ ਤੱਕ ਹੀ, ਹੋਰ ਬੜੀਆਂ ਗੱਲਾਂ ਜੇ ਆਪਾਂ ਕਰਨੀਆਂ। ਠੀਕ ਹੈ ਜੀ, ਤਾਂ ਉਹਦੇ ਵਿੱਚ ਮਤਲਬ ਕਿ ਉਹ ਮੇਰੇ ਮਨ ਦੇ ਉੱਤੇ ਆਇਆ ਵੀ ਮੈਂ ਕਿਸਾਨਾਂ ਦੀ ਜਿਹੜਾ ਦੁੱਖ ਹੈ ਉਹਨੂੰ ਪੇਂਟਿੰਗ ਦੇ ਉੱਤੇ ਆਪਣੇ ਕੈਨਵਸ ਦੇ ਉੱਤੇ ਕਿਵੇਂ ਨਾ ਕਿਵੇਂ ਮਤਲਬ ਕਿ ਵੀ ਰੂਪਮਾਨ ਕਰਾਂ, ਚਿੱਤਰਿਤ ਕਰਾਂ, ਅਤੇ ਮੈਂ ਉਹ ਪੇਂਟਿੰਗ ਹੈ ਜਿਹੜੀ ਉਦੋਂ ਬਣਾਈ। ਉਹ ਜਦੋਂ ਕਿਸਾਨ ਦੀ ਜਿਹੜੀ ਪੇਂਟਿੰਗ ਹੈਗੀ ਹੈ ਜਿੱਥੋਂ ਮੈਨੂੰ ਆਈਡੀਆ ਆਇਆ ਉਹ ਇਹ ਸੀਗਾ ਵੀ ਸਰਕਾਰ ਨੇ ਉਹ ਕਿਸਾਨ ਦੀ ਫੋਟੋ ਹਰੇਕ ਫਲੈਕਸ ਦੇ ਉੱਤੇ ਲਾਈ ਹੋਈ ਹੈ, ਕਈ ਚੱਕੀ ਜਾਂਦਾ, ਤਾਂ ਸਰਕਾਰ ਨੇ ਇਹ ਦਿਖਾਇਆ ਸੀ ਵੀ ਇਹ ਖੁਸ਼ਹਾਲ ਕਿਸਾਨ ਆ, ਪਿਛਲੀ ਸਰਕਾਰ ਨੇ ਵੀ, ਹੁਣ ਵਾਲੀ ਸਰਕਾਰ ਨੇ ਵੀ, ਤਾਂ ਕੇਂਦਰ ਨੇ ਵੀ, ਰਾਜ ਸਰਕਾਰ ਨੇ ਵੀ, ਕੇਂਦਰ ਸਰਕਾਰ ਨੇ ਵੀ, ਪਿਛਲੀ ਸਰਕਾਰ ਨੇ ਵੀ, ਪੰਜਾਬ ਦੀ ਨੇ ਤੇ ਹੁਣ ਵਾਲੀ ਸਰਕਾਰ ਨੇ। ਤਾਂ ਮੈਨੂੰ ਇਹ ਲੱਗਾ ਵੀ ਇਹ ਤਾਂ ਕਿਸਾਨ ਕੱਲੀ ਕਈ ਥੋੜ੍ਹੀ ਚੱਕੀ ਜਾਂਦਾ, ਇਹ ਤਾਂ ਨਾਲ ਉਹਦੇ ਫੇਸ ਦੇ ਉੱਤੇ ਤਣਾਅ ਇੰਨਾ ਜ਼ਿਆਦਾ ਹੈ ਵੀ ਉਹ ਤਾਂ ਨਾਲ ਫਾਹਾ ਵੀ ਚੱਕੀ ਜਾਂਦਾ, ਤਾਂ ਉਹ ਫਾਹਾ ਨਾਲ ਅਤੇ ਨਾਲ ਕਈ ਲੈ ਕੇ ਮੈਂ ਕਿਸਾਨ ਨੂੰ ਮਤਲਬ ਕਿ ਵੀ ਉਹਦਾ ਦਿਖਾਉਣ ਦੁੱਖ ਦਿਖਾਉਣ ਦੀ ਕੋਸ਼ਿਸ਼ ਕੀਤੀ, ਤਾਂ ਕਿ ਸਾਡੇ ਜਿਹੜੇ ਪੋਲੀਟੀਕਲ ਲੀਡਰ ਨੇ ਕਿਸੇ ਨੂੰ ਉਹ ਪੇਂਟਿੰਗ ਵੇਖ ਕੇ ਮਾੜੀ ਮੋਟੀ ਸਮਝ ਆਵੇ ਵੀ ਕਿਸਾਨ ਦਾ ਦੁੱਖ ਹੈ ਜਿਹੜਾ ਉਹ ਬਹੁਤ ਜ਼ਿਆਦਾ। ਨਾ ਬਹੁਤ ਵਧੀਆ ਤੁਸੀਂ ਪੇਸ਼ਕਾਰੀ ਕੀਤੀ, ਇਸ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੁੰਦੇ ਹੋ ਸਰੋਤੇ ਜਾਣਨਾ ਚਾਹੁੰਦੇ ਨੇ ਵੀ ਪੇਂਟਿੰਗ ਦੇ ਖੇਤਰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਮੈਂ ਪੇਂਟਿੰਗ ਦੇ ਵਿੱਚ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜੀਆਂ ਸਾਨੂੰ ਇੱਕ ਮੇਰੀ ਪੇਂਟਿੰਗ ਹੋਰ ਆ ਉਹਦੇ ਬਾਬਤ ਮੈਂ ਤੁਹਾਨੂੰ ਕਹਿੰਦਾ, ਮੈਂ ਪੰਜਾਬ ਦੇ ਬੁੱਢੇ ਨਾਲੇ ਦੇ ਉੱਪਰ ਬਣਾਈ ਸੀਗੀ ਜਿਹਦੇ ਵਿੱਚ ਮਤਲਬ ਕਿ ਇੱਕ ਬਜ਼ੁਰਗ ਹੈ ਜਿਹੜਾ ਬੁੱਢਾ ਨਾਲੇ ਦੇ ਵਿੱਚ ਮੈਂ ਵਿਖਾਇਆ ਸੀਗਾ ਵੀ ਉਹ ਰੋ ਰਿਹਾ ਹੈਗਾ ਤਾਂ ਉਹ ਥੱਲੇ ਜਿਹੜੀ ਉਹਦੀ ਮਤਲਬ ਕਿ ਗੰਦਾ ਨਾਲਾ ਬਣ ਰਿਹਾ ਹੈਗਾ, ਪਿੱਛੋਂ ਪਾਣੀ ਸਾਫ਼ ਆ ਰਿਹਾ, ਅਤੇ ਇਸ ਤਰੀਕੇ ਨਾਲ ਮੈਂ ਆਪਣੀਆਂ ਪੇਂਟਿੰਗ ਦੇ ਵਿੱਚ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਪੰਜਾਬ ਨੂੰ ਬਚਾਈਏ, ਪੰਜਾਬ ਦੇ ਵਾਤਾਵਰਨ ਨੂੰ ਬਚਾਈਏ, ਪੰਜਾਬ ਦੇ ਕਿਸਾਨ ਨੂੰ ਬਚਾਈਏ, ਪੰਜਾਬ ਦੇ ਮਜ਼ਦੂਰ ਨੂੰ ਬਚਾਈਏ, ਅਤੇ ਪੰਜਾਬ ਦਾ ਜਿਹੜਾ ਸਮੁੱਚਾ ਪੰਜਾਬ ਹੈ, ਪੰਜਾਬੀ ਬੋਲੀ ਹੈ ਜਿਹੜੀ ਕਿ ਸਾਡੀ ਸਾਰਿਆਂ ਦੀ ਇੱਕ ਸਾਂਝੀ ਮਾਂ ਬੋਲੀ ਹੈ, ਤਾਂ ਅਸੀਂ ਉਸ ਨੂੰ ਬਚਾਈਏ। ਤਾਂ ਮੇਰਾ ਹਮੇਸ਼ਾ ਇਹੀ ਰਹਿੰਦਾ ਹੈਗਾ ਮਕਸਦ ਵੀ ਮੇਰੀਆਂ ਪੇਂਟਿੰਗਸ ਆ ਜਿਹੜੀਆਂ ਉਹ ਲੋਕਾਂ ਦੇ ਵਿੱਚ ਪੋਜ਼ਿਟਿਵ ਐਨਰਜੀ ਲੈ ਕੇ ਆਉਣ ਅਤੇ ਲੋਕਾਂ ਨੂੰ ਪੋਜ਼ਿਟਿਵ ਪਾਸੇ ਲਿਜਾਣ ਦੇ ਵਿੱਚ ਜਿਹੜੀਆਂ ਅਸੀਂ ਕ੍ਰਿਤੀਆਂ ਕਰ ਰਹੇ ਹਾਂ ਉਹਨਾਂ ਦੇ ਅਗੇਂਸਟ ਹੋਣ ਅਤੇ ਲੋਕ ਉਸ ਤੋਂ ਸਿੱਖਿਆ ਲੈ ਕੇ ਪੰਜਾਬ ਦੇ ਦੇਸ਼ ਦੇ ਭਲੇ ਵਾਸਤੇ ਕੰਮ। ਉਹ ਤੁਹਾਡੀ ਪੇਂਟਿੰਗ ਨਾ ਤੰਦਰੁਸਤ ਸਮਾਜ ਸਿਰਜਣ ਦਾ ਵੀ ਸੁਨੇਹਾ ਦੇ ਰਹੀ ਸੀ। ਹਾਂਜੀ, ਕਾਫ਼ੀ ਪਾਪੂਲਰ ਹੋਈ ਸੀ। ਚਲੋ ਮੈਨੂੰ ਵੀ ਪ੍ਰੀਤ ਭਗਵਾਨ ਜੀ ਦੇ ਅਕਸਰ ਜਿਹੜੇ ਆ ਪ੍ਰਦਰਸ਼ਨੀਆਂ ਲਾਉਂਦੇ ਨੇ ਜਾਣ ਦਾ ਮੌਕਾ ਮਿਲਦਾ। ਪ੍ਰੀਤ ਭਗਵਾਨ ਜੀ ਕੁਛ ਧਾਰਮਿਕ, ਕੁਛ ਸਮਾਜਿਕ, ਕੁਛ ਵਪਾਰਕ, ਕੁਛ ਵਿੱਦਿਅਕ, ਕੁਛ ਵਾਤਾਵਰਨ ਨਾਲ ਸੰਬੰਧਿਤ, ਕੁਛ ਖੇਡਾਂ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਪੇਂਟਿੰਗ ਤੁਸੀਂ ਬਣਾਈ ਹੈ। ਹਾਂਜੀ, ਤੁਸੀਂ ਇਹਨਾਂ ਬਾਰੇ ਜਿਹੜਾ ਦਰਸ਼ਕ ਤੁਹਾਡੇ ਤੋਂ ਜਾਣਨਾ ਚਾਹੁੰਦੇ ਨੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹਦੇ ਵਿੱਚ ਇਹ ਹੁੰਦਾ ਜੀ, ਮੇਰੀਆਂ ਪੇਂਟਿੰਗਾਂ ਦੇ ਜਿਹੜੇ ਵਿਸ਼ੇ ਹੈਗੇ ਆ, ਕਿਉਂਕਿ ਕੋਈ ਵੀ ਕਲਾ ਜਿਹੜੀ ਉਹ ਸਮਾਜ ਤੋਂ ਲੋਕਾਂ ਤੋਂ ਵੱਖਰੀ ਨਹੀਂ ਹੋ ਸਕਦੀ ਗੀ, ਉਹ ਲੁਕਾਈ ਦੀ ਜਾਂ ਤਾਂ ਦੇਖੋ ਦੋ ਹੀ ਆਸਪੈਕਟ ਹੁੰਦੇ ਆ, ਜਾਂ ਤਾਂ ਦੁੱਖ ਹੁੰਦਾ ਅਤੇ ਜਾਂ ਸੁੱਖ ਹੁੰਦਾ, ਹੈ ਨਾ। ਦੋਨਾਂ ਦੇ ਵਿੱਚੋਂ ਇੱਕ ਚੀਜ਼ ਨੂੰ ਲੈ ਕੇ ਅਸੀਂ ਪੇਂਟਿੰਗ ਦਾ ਜਿਹੜਾ ਵਿਸ਼ਾ ਹੈਗਾ ਉਹ ਚੁਣਿਆ ਜਾਂਦਾ ਹੈਗਾ। ਤਾਂ ਇਸ ਤਰੀਕੇ ਨਾਲ ਪਰ ਮੇਰੇ ਮਨ ਦੇ ਵਿੱਚ ਜਦੋਂ ਮੈਂ ਪੇਂਟਿੰਗ ਬਣਾਉਣਾ ਹੈਗਾ ਤਾਂ ਪੇਂਟਿੰਗ ਦੇ ਵਿੱਚ ਅਜਿਹੇ ਵਿਸ਼ੇ ਆਉਂਦੇ ਆ, ਕਈ ਵਾਰ ਅਜਿਹੀਆਂ ਅਸ਼ੋਪਲੇ ਘਟਨਾਵਾਂ ਘਟ ਜਾਂਦੀਆਂ ਜਿਹੜੀਆਂ ਆਮ ਤੌਰ 'ਤੇ ਚਰਚਾ ਦਾ ਵਿਸ਼ਾ ਤਾਂ ਨਹੀਂ ਬਹੁਤਾ ਬਣਦੀਆਂ, ਪਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਬਹੁਤ ਜ਼ਿਆਦਾ ਹੁੰਦੀ ਹੈ। ਇਸੇ ਤਰੀਕੇ ਨਾਲ ਮੇਰੀ ਜਿਹੜੀ ਪੇਂਟਿੰਗ ਹੈਗੀ ਆ, ਇੱਕ ਲੜਕੀ ਨੇ ਘੜਾ ਚੱਕਿਆ ਹੋਇਆ, ਤਾਂ ਉਹ ਆਮ ਤੌਰ 'ਤੇ ਜਿਹੜੇ ਲੋਕ ਦੇਖਦੇ ਨੇ ਬਹੁਤ ਪਸੰਦ ਕਰਦੇ ਨੇ ਉਸਨੂੰ, ਪਰ ਉਹ ਜਦੋਂ ਵੀ ਮੇਰੇ ਨਾਲ ਗੱਲ ਕਰਦੇ ਨੇ ਵੀ ਇਹ ਜੀ ਵੇਖੋ ਜੀ ਇੱਕ ਲੜਕੀ ਨੇ ਘੜਾ ਚੱਕਿਆ ਹੋਇਆ, ਮੇਰੇ ਮਨ ਦੇ ਵਿੱਚ ਜਦੋਂ ਮੈਂ ਪੇਂਟਿੰਗ ਬਣਾਈ ਸੀ ਤਾਂ ਉਹ ਇਸ ਤਰੀਕੇ ਦਾ ਸੀ ਵੀ ਘੜੀ ਘੜਾ ਹੈ ਜਿਹੜਾ ਹੈ ਉਹ ਉਹਦੀ ਜ਼ਿੰਦਗੀ ਦਾ ਪ੍ਰਤੀਕ ਆ, ਲਾਈਫ ਦਾ ਪ੍ਰਤੀਕ ਹੈ, ਜਿਵੇਂ ਅਸੀਂ ਹਰੇਕ ਬੰਦੇ ਨੇ ਘੜਾ ਚੱਕਿਆ ਹੋਇਆ ਲਾਈਫ ਦਾ, ਜਿਹੜਾ ਕਿ ਨਾ ਤਾਂ ਕਦੇ ਭਰਦਾ ਅਤੇ ਨਾ ਹੀ ਕਦੇ ਖਾਲੀ ਹੁੰਦਾ, ਨਾ ਅਸੀਂ ਕਦੇ ਸੈਟਿਸਫਾਈਡ ਹੁੰਦੇ ਹਾਂ ਅਤੇ ਨਾ ਹੀ ਕਦੇ ਅਨਸੈਟਿਸਫਾਈਡ ਹੁੰਦੇ ਹਾਂ, ਠੀਕ ਹੈ ਨਾ, ਨਾ ਹੀ ਕਦੇ ਅਸੀਂ ਇੰਨੇ ਅਨਸੈਟਿਸਫਾਈਡ ਹੋ ਅਸੀਂ ਮਾਰੀ ਜਾਈਏ, ਹੈ ਨਾ। ਤਾਂ ਇਸ ਤਰੀਕੇ ਨਾਲ ਉਹ ਉਹਦੀਆਂ ਭਾਵਨਾਵਾਂ ਦਾ ਭੜਾ ਘੜਾ ਹੈ ਅਤੇ ਉਹ ਝਾਕਦੀ ਕਿਤੇ ਹੋਰ ਹੈ, ਅਸੀਂ ਕਦੇ ਵੀ ਜ਼ਿੰਦਗੀ ਦੇ ਨਾਲ ਇੱਕ ਮਿੱਕ ਨਹੀਂ ਹੁੰਦੇ, ਠੀਕ ਹੈ ਨਾ, ਜ਼ਿੰਦਗੀ ਤਾਂ ਸਾਡੀ ਹੈਗੀ ਆ, ਇੱਕ ਮਿੱਕ ਨਹੀਂ ਹੁੰਦੇ, ਧਿਆਨ ਸਾਡਾ ਹਮੇਸ਼ਾ ਕਿਤੇ ਹੋਰ ਰਹਿੰਦਾ, ਉਹਦੇ ਵਿੱਚ ਕੁਛ ਦਰਵਾਜ਼ੇ ਨੇ, ਕੁਛ ਖਿੜਕੀਆਂ ਨੇ ਜਿਹੜੀਆਂ ਕਿ ਸਾਡੀਆਂ ਰਿਲੇਸ਼ਨਸ਼ਿਪ ਨੇ, ਕੁਛ ਨਵੇਂ ਬਣਦੇ ਰਹਿੰਦੇ ਨੇ ਅਤੇ ਕੁਛ ਰਿਲੇਸ਼ਨਸ਼ਿਪ ਜਿਹੜੇ ਨੇ ਉਹ ਟੁੱਟਦੇ ਰਹਿੰਦੇ ਨੇ, ਤਾਂ ਉਹਦਾ ਇੱਕ ਨਵੇਂ ਘਰੇ ਜਾਣਾ
फिर नवे घरे दे खाली घड़े नूं आपदे मेहनत दे नाल किस तरीके नाल भरना है वह लड़की दीआं भावनावां मैं विखाउण दी इस तरीके नाल कोशिश कीती। ते इस तों इलावा जिहड़ियां मेरियां होर पेंटिंग्स ने वह भी इस तरीके दी ने। एक मेरी पेंटिंग जिहड़ी ज़्यादा पसंद की गई सी वह गुरु नानक देव जी ते अपना भाई मरदाना जी दी है। वह कट्ठे मतलब कि भी बैठ के पौधा लगाउंदे होए ने। वह जदों अपने करतारपुर साहब का कोरीडोर खुलिया सीगा तो उदों मैनू ए लग्या सीगा भी वह जिहड़ा बूटा गुरु नानक देव जी ने जिहड़े कि सिख धर्म नूं बिलोंग करदे आ जन जिहड़े सीगे ते जिहड़े उहनां दे पहले सेवक जिहड़े उहनां दे दोस्त वजों विचरे है ना भाई मरदाना जी जिहड़े कि दूसरे धर्म नाल संबंधित सीगे। वह हिंदू धर्म नाल जे स्टार्टिंग दे विच संबंधित सीगे तां वह दूसरे धर्म दे नाल मुस्लिम धर्म दे नाल संबंधित इस्लाम धर्म नाल हाँ इस्लाम धर्म नाल संबंधित सी तां वह उहनां ने रल के एक बूटा लाया सी जिहड़ा कि अज करतारपुर दे रूप दे विच अज वड्डा होया। तुहाडे हर पेंटिंग प्रीत भगवान जी तुहाडे हर पेंटिंग कोई ना कोई सुनेहा दिंदी है। हाँ जी सुनेहा भी कमाल दा दिंदी है जांदे जांदे क्योंकि समां याद नहीं दिंदा। तुसीं श्रोमणी कमेटी नूं जां किसी भी खेत्र कोई भी जिहड़ी कार्ज कर रही संस्था जथेबंदी सभा सोसायटी क्लब उहनूं कोई सुनेहा देना चाहुंदे हो? हाँ जी मैं उहनां नूं इही सुनेहा देना चाहुंदा जी पहला तो ये सारे मेरे नाल ज़्यादा सियाने ने मैं बहुत निमाणा जहाँ पर मैं श्रोमणी कमेटी तो होर जिहड़ियां क्लबां हैगियां जां इस विषय ते काम कर रही हैगियां कला ते उन्हां नूं मैं यही बेनती करना चाहुंदा कि जिहड़ा साडा पंजाब है जिथे उहदे विच राजनीतिक चेतना बहुत ज़्यादा मैं फील करदा इह उत्थे कलात्मक चेतना जिहड़ी उह दिनों दिन ब दिन घट रही हैगी है जिहड़ी कि किसी भी समाज वास्ते चंगी गल नहीं हैगी। जेकर उत्थों दा समाज है जिहड़ा उह वधिया होऊगा जां उहनूं राह दसेरे वधिया होणगे तां ही उत्थों दा समाज है जिहड़ा बहुत वधिया होऊगा। इस गल करके कलात्मक पक्ष नूं लै के भी सानूं इक टाइप दे विच पंजाब दे विच काम है जिहड़ा बहुत सारा करन वाला पिया हैगा कला दे पक्ष तों उह भी साडा काम है जिहड़ा होणा चाहीदा। और सभा सोसायटियां और खास तौर पर श्रोमणी कमेटी नूं खास तौर पर सिख इतिहास ते पंजाब दे जिहड़े कल्चर दे उत्ते काम है वह करवाउणा चाहीदा और कलाकारां दी उस दे विच हैल्प करनी है चाहीदी है सारिआं नूं। समां याद नहीं दिंदा प्रीत भगवान जी दा पक्ष आपां जिहड़ा इहनां दा साहित्यक खेत्र च समाज सेवा दे खेत्र ते विद्यक खेत्र चों रहि गिआ फिर जरूर किसे दे ਇਹਨਾਂ ਦੀ ਮਿਹਨਤ ਕਰਾਂਗੇ ਫਿਰ ਸਟੂਡੀਓ 'ਚ ਬੁਲਾਵਾਂਗੇ। ਅੱਜ ਵਾਲਾ ਜਿਹੜਾ ਤੁਹਾਨੂੰ ਪ੍ਰੋਗਰਾਮ ਕਿਵੇਂ ਲੱਗਾ ਇਹ ਤੁਸੀਂ ਆਪਣੇ ਪ੍ਰਤੀਕਰਮ ਜ਼ਰੂਰ ਦੇਣੇ ਨੇ ਅਤੇ ਵੱਧ ਤੋਂ ਵੱਧ ਇਸ ਪ੍ਰੋਗਰਾਮ ਨੂੰ ਸ਼ੇਅਰ ਕਰਨਾ ਹੈ। ਪ੍ਰੀਤ ਭਗਵਾਨ ਜੀ ਦੇ ਨਾਲ ਨਾਲ ਆਪਾਂ ਹੋਰ ਵੀ ਤੁਹਾਨੂੰ ਇਸ ਤਰ੍ਹਾਂ ਦੀਆਂ ਪਰਸਨੈਲਿਟੀਆਂ ਦੇ ਦਰਸ਼ਨ ਕਰਾਉਂਦੇ ਰਵਾਂਗੇ। ਪ੍ਰੀਤ ਭਗਵਾਨ ਜੀ ਤੁਸੀਂ ਸਟੂਡੀਓ 'ਚ ਆਏ ਤੁਹਾਡਾ ਧੰਨਵਾਦ। ਬਹੁਤ ਬਹੁਤ ਧੰਨਵਾਦ ਮਹਿੰਦੀ ਰੱਤਾ ਜੀ ਬਹੁਤ ਜੀ ਆਇਆਂ ਨੂੰ। ਦਰਸ਼ਕੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।